Subhanallah. Subhanallah. Meri namaz, meri qurbani, wa mahyaya, meri sari zindagi. Subhanallah. Allah ke liye. Meri namaz, meri qurbani, meri sari zindagi. Lillahi Allah ke liye. Rabbul alamin, sare jahan da parwardigar. Ji. Mere murshid ki seerat. کس کی سیرت میرے سید کی سیرت میرے آقا کی سیرت امام الانبیاء کی سیرت قرآن مجید سیرت نگار میرا اللہ سیرت نگار سیرت نگار کل کہیے اعلان کیجئے بتائیے لوگوں کو دعائی دیجئے कहिए लोगों को सुभान अल्लाह कौन सिखा रहा है कौन कह रहा है कुल कहिए कहिए सुनाइए लोगों को इन सलाती व नुसुकी व महयाया मेरी नमाज मेरी कुर्बानी मेरा जीना मेरा मरना लिल्लाह रब्बिल आलमीन उस अल्लाह के लिए جو سارے جہانوں کا پروردگار ہے لا شریک لہو اس کا کوئی شریک نہیں اچھا جی ذرا غور کیجئے گا کن کن چیزوں کا تذکرہ میری نماز میری قربانی میری نماز میری قربانی توجہ میری نماز میری قربانی وَمَحْيَايَا میری زندگی سبحان اللہ وَمَمَاتِ میری موت لِلَّهِ اس اللہ کے لیے جو سارے جہانوں کا پروردگار ہے منو تیٹا مزہ پہ ہمدہ دل کرتا ہے کوئی پڑھتا رہو مجھے کرتا ہے ابراہیم یہ اخوان علیہ کہندے نے ابراہیم سب کچھ کر لیندا ہے اللہ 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 ایک اللہ کہندا لا الہ الا اللہ اللہ ہی سب کچھ کرتا ہے اور کوئی کچھ نہیں کرتا جی سارے فرقے خلاف سارے فرقے دشمن ساری جماعتیں دشمن سارا جہان دشمن کلے دہائی پائی ہوئی سو ایڈی وڈی گل جدے نال سارے فرقے دشمن سارے دنیا دار دشمن سارے چوہدری دشمن سارے گڈی نشین دشمن سارے علماء دشمن سارے اخبار دشمن سارے فرقے دشمن جی پوری دنیا نال لڑائی پا دیتی سو اے گل کر کے ایڈی وڈی گل کسے چھوٹے بندے نو نہیں کرنی جائی دی اے تے عام دیا بندہ ہے اے تے عام دیا بندہ ہے کھانے کھاندا ہے بازارہ وچ پھردا ہے کاروبار کردا ہے ساڈے آر دے تک بندہ ہے ایڈی وڈی گل کرے نا ہور کچھ نہ ہوے تے کم از کم لولا انزل الیہ ملکن اے دے سجے کھبے فرشتے ہونے چاہیدے نے بندوقاں چکیاں پستولاں چکیاں جی نال ہون جن نے ذرا اکھ ڈنگی کیتی فرشتے اودی اکھ کٹ دین کوئی طاقت ہوے کوئی قوت ہوے کوٹھیاں ہون راج ہوے تاج ہوے چمچے ہون کرچے ہون بندوقاں والے ہون پستولاں والے ہون جی ڈالر ہون جی پاؤنڈ ہون پھر ایڈی وڈی گل کرے چھوٹا جہا بندہ دولت کوئی نہیں کوٹھی کوئی نہیں بدماش کوئی نہیں راج کوئی نہیں تاج کوئی نہیں جی میں اللہ والا ہوں میں بدماش کی کرنے نے چلو جی بدماش نہ سہی فرشتے تے نال ہون جڑا بدماشاں دا رول ادا کرن ڈرتے نہیں کہ چپ کر گئے بالکل نہ کچھ ہو اللہ اللہ مرشد بولیا میرا کہنے والے کی کہندے نے ایڈی وڈی گل دولت کوئی نہیں راج کوئی نہیں
ਤਾਜ ਕੋਈ ਨਹੀਂ, ਬਦਮਾਸ਼ ਕੋਈ ਨਹੀਂ, ਫੌਜ ਕੋਈ ਨਹੀਂ, ਮੌਜ ਕੋਈ ਨਹੀਂ, ਪੌਂਡ ਕੋਈ ਨਹੀਂ, ਰਿਆਲ ਕੋਈ ਨਹੀਂ, ਦੌਲਤ ਕੋਈ ਨਹੀਂ, ਕਰੰਸੀ ਕੋਈ ਨਹੀਂ, ਸੋਨਾ ਚਾਂਦੀ ਕੋਈ ਨਹੀਂ, ਹੈ ਕੋਲ ਕੁਝ ਵੀ ਨਹੀਂ। ਅੱਲਾਹੁ ਅੱਲਾ ਅੱਲਾਹੁ ਅੱਲਾ ਅੱਲਾਹੁ ਅੱਲਾ। ਮੇਰਾ ਮੁਰਸ਼ਿਦ ਕਹਿੰਦਾ ਹੈ ਇਨਮਾ ਨਾ ਬਸ਼ਰੁਨ ਮਿਸਲੁਕੁਮ। ਇਨਮਾ ਅਨਾ ਬਸ਼ਰੁਨ ਮਿਸਲੁਕੁਮ। ਇਹ ਗੱਲ ਠੀਕ ਹੈ, ਜਿਸ ਤਰ੍ਹਾਂ ਤੁਸੀਂ ਇਨਸਾਨ ਹੋ ਮੈਂ ਵੀ ਇਨਸਾਨ ਹੋ, ਜਿਸ ਤਰ੍ਹਾਂ ਤੁਸੀਂ ਬਸ਼ਰ ਹੋ ਮੈਂ ਵੀ ਬਸ਼ਰ ਹਾਂ। ਸੁਣਦੇ ਹੋ ਪੇ ਲੋਕੋ, ਬਸ ਕਰਦੇ ਹਾਂ, ਥੱਕੇ ਤਾਂ ਨਹੀਂ ਹੋ? ਚੰਦ ਗੱਲਾਂ ਜੀ, ਤੁਸੀਂ ਵੀ ਇਨਸਾਨ ਮੈਂ ਵੀ ਇਨਸਾਨ, ਇਹ ਗੱਲ ਤਾਂ ਠੀਕ ਹੈ। ਇਹ ਗੱਲ ਰਹਿ ਗਈ ਕਿ ਐਡੀ ਵੱਡੀ ਗੱਲ ਕਰਨ ਵਾਸਤੇ ਦੌਲਤ ਚਾਹੀਦੀ ਹੈ, ਤਾਕਤ ਚਾਹੀਦੀ ਹੈ, ਫੌਜ ਚਾਹੀਦੀ ਹੈ, ਬਦਮਾਸ਼ ਚਾਹੀਦੇ ਨੇ, ਰਾਜ ਚਾਹੀਦਾ ਹੈ, ਤਾਜ ਚਾਹੀਦਾ ਹੈ, ਸੋਨਾ ਚਾਂਦੀ ਚਾਹੀਦਾ ਹੈ। ਇਸ ਗੱਲ ਉੱਤੇ ਮੇਰਾ ਤੁਹਾਡਾ ਇਖਤਲਾਫ ਹੈ। ਅੱਲਾਹੁ ਅੱਲਾ ਅੱਲਾਹੁ ਅੱਲਾ। ਫੌਜ ਮੌਜ ਉਹਨੂੰ ਚਾਹੀਦੀ ਹੋਵੇ ਜਿਹਨੇ ਇਕਤਦਾਰ ਦੇ ਮਜ਼ੇ ਲੁੱਟਣੇ ਹੋਵਣ, ਜਿਹਨੇ ਤਾਜ ਔਰ ਤਖਤ ਦੇ ਮਜ਼ੇ ਲੁੱਟਣੇ ਹੋਵਣ, ਜਿਹਨੇ ਜ਼ਨਾ ਕਰਨੇ ਹੋਵਣ, ਜਿਹਨੇ ਸ਼ਰਾਬਾਂ ਪੀਣੀਆਂ ਹੋਵਣ, ਜਿਹਨੇ ਮਾਲ ਲੁੱਟਣਾ ਹੋਵੇ, ਜਿਹਨੇ ਲਾ ਇਲਾ ਸੁਣਾਉਣਾ ਹੈ, ਅੱਲਾ ਦੀ ਤੌਹੀਦ ਸੁਣਾਉਣੀ ਹੈ, ਉਹਨੂੰ ਇਹਨਾਂ ਸ਼ਹਿਵਾਂ ਦੀ ਲੋੜ ਨਹੀਂ। ਨਾ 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 ਨਾ, ਹੈ ਤਾਂ ਮੈਂ ਤੁਹਾਡੀ ਤਰ੍ਹਾਂ ਦਾ ਇਨਸਾਨ ਹਾਂ, ਮੇਰੇ ਕੋਲ ਬਹੁਤੀ ਦੌਲਤ ਤਾਂ ਕੋਈ ਨਹੀਂ, ਲੇਕਿਨ ਪੁੱਛਦੇ ਹੋ ਮੇਰੀ ਕੁਵਤ ਕੀ ਹੈ, ਮੈਂ ਐਡੀ ਵੱਡੀ ਗੱਲ ਕਿਉਂ ਕਰਨਾ ਵਾ? ਤੌਹੀਦ ਸੁਣਾਉਣ ਵਾਸਤੇ ਦੌਲਤ ਨਹੀਂ ਚਾਹੀਦੀ, ਤੌਹੀਦ ਸੁਣਾਉਣ ਵਾਸਤੇ ਕੋਠੀ ਨਹੀਂ ਚਾਹੀਦੀ, ਤੌਹੀਦ ਸੁਣਾਉਣ ਵਾਸਤੇ ਰਾਜ ਨਹੀਂ ਚਾਹੀਦਾ, ਤੌਹੀਦ ਸੁਣਾਉਣ ਵਾਸਤੇ ਜੀ ਤਾਜ ਨਹੀਂ ਚਾਹੀਦਾ, ਤੌਹੀਦ ਦਾ ਨਗਮਾ ਗਾਉਣ ਵਾਸਤੇ ਪੌਂਡ ਨਹੀਂ ਚਾਹੀਦੇ, ਰਿਆਲ ਨਹੀਂ ਚਾਹੀਦੇ। ਮੇਰਾ ਨੁਕਤਾ ਨਜ਼ਰ ਇਹ ਵੇ ਕਿ ਤੌਹੀਦ ਸੁਣਾਉਣ ਵਾਸਤੇ ਜਿਸ ਕੁਵਤ ਦੀ ਜ਼ਰੂਰਤ ਹੈ ਉਹ ਮੇਰੇ ਕੋਲ ਹੈ ਵੇ, ਉਹ ਕੁਵਤ ਕੀ ਆ? ਅਖੇ ਯੂ ਹਾ ਇਲਈਆ। ਉਹ ਤਾਕਤ ਮੇਰੇ ਕੋਲ ਹੈ ਯੂਹਾ, ਜ਼ੋਰ ਦਾ ਬੋਲੋ ਜ਼ਰਾ, ਬਸ ਕਰਨ ਲੱਗਾ ਜੇ ਮੈਂ ਮੁੱਕਿਆ ਪਿਆ ਜੇ ਕੰਮ। ਯੂਹਾ ਇਲਈਆ, ਇਹਦਾ ਸੌਖਾ ਜਿਹਾ ਸਿੱਧਾ ਮਨ ਹੈ, ਮੇਰੇ ਵੱਲ ਵਹੀ ਕੀਤੀ ਜਾਂਦੀ, ਬਿਲਕੁਲ ਇਹੀ ਮਨ ਹੈ। ਹੋਰ ਜ਼ਰਾ ਥੋੜ੍ਹੀ ਜਿੰਨੀ ਇਸਤਲਾਹੀ ਜ਼ੁਬਾਨ ਬੋਲੀ ਜਾਏ ਤੇ ਇੰਜ ਕਿਹਾ ਜਾ ਸਕਦਾ ਹੈ ਜਿੰਨੇ ਤੌਹੀਦ ਖਾਲਿਸ ਸੁਣਾਉਣੀ ਹੋਵੇ, ਤਵੱਜੋ ਹੈ ਜੀ, ਜ਼ਰਾ ਦਿਲ ਦੀਆਂ ਖਿੜਕੀਆਂ ਖੋਲੀਓ, ਜਿੰਨੇ ਖਾਲਿਸ ਤੌਹੀਦ ਸੁਣਾਉਣੀ ਹੋਵੇ, ਜਿੰਨੇ ਖਾਲਿਸ ਤੌਹੀਦ ਦੇ ਨਗਮੇ ਗਾਣੇ ਹੋਵਣ, ਉਹਦੇ ਕੋਲ ਦੌਲਤ ਨਾ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਕੋਲ ਰਾਜ ਨਾ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਕੋਲ ਤਾਜ ਨਾ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਕੋਲ ਵੋਟ ਨਾ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਕੋਲ ਨੋਟ ਨਾ ਹੋਵੇ ਤਾਂ ਕੋਈ ਗੱਲ ਨਹੀਂ, ਉਹਦੇ ਕੋਲ ਬਦਮਾਸ਼ ਨਾ ਹੋਣ ਤਾਂ ਕੋਈ ਫਿਕਰ ਨਹੀਂ, ਉਹਦੇ ਕੋਲ ਹਾਂਜੀ ਹਾਂ ਹਾਂਜੀ ਹਾਂ ਕਰੰਸੀ ਨਾ ਹੋਵੇ ਤਾਂ ਕੋਈ ਫਿਕਰ ਨਹੀਂ। ਜਿਹਨੇ ਅੱਲਾ ਦੀ ਤੌਹੀਦ ਸੁਣਾਉਣੀ ਹੈ ਉਹਦੇ ਕੋਲ ਅੱਲਾ ਦੀ ਕਿਤਾਬ ਹੋਣੀ ਚਾਹੀਦੀ ਹੈ। ਮੇਰੀ ਨਿਸ਼ਿਸ਼ਤ ਅੱਲਾ ਦੀ ਤੌਹੀਦ, ਮੇਰੀ ਬਰਖਾਸਤ ਅੱਲਾ ਦੀ ਤੌਹੀਦ, ਮੇਰੀ ਸ਼ਾਦੀ ਅੱਲਾ ਦੀ ਤੌਹੀਦ, ਮੇਰੀ ਗਮੀ ਅੱਲਾ ਦੀ ਤੌਹੀਦ, ਮੇਰਾ ਮੱਕਾ ਅੱਲਾ ਦੀ ਤੌਹੀਦ, ਮੇਰਾ ਮਦੀਨਾ ਅੱਲਾ ਦੀ ਤੌਹੀਦ, ਮੇਰਾ ਹਰਮ ਅੱਲਾ ਦੀ ਤੌਹੀਦ, ਮੇਰਾ ਧਰਮ ਅੱਲਾ ਦੀ ਤੌਹੀਦ, ਮੇਰਾ ਆਣਾ ਅੱਲਾ ਦੀ ਤੌਹੀਦ, ਮੇਰਾ ਜਾਣਾ ਅੱਲਾ ਦੀ ਤੌਹੀਦ, ਮੇਰਾ ਉੱਠਣਾ ਅੱਲਾ ਦੀ ਤੌਹੀਦ, ਮੇਰਾ ਬਹਿਣਾ ਅੱਲਾ ਦੀ ਤੌਹੀਦ, ਮੇਰੀ ਹਿਜਰਤ ਅੱਲਾ ਦੀ ਤੌਹੀਦ, ਮੇਰਾ ਮਿਰਾਜ ਅੱਲਾ ਦੀ ਤੌਹੀਦ, ਮੇਰੇ ਯਾਰ ਅੱਲਾ ਦੀ ਤੌਹੀਦ, ਮੇਰਾ ਗਾਰ ਅੱਲਾ ਦੀ ਤੌਹੀਦ, ਮੇਰੀ ਬੀਵੀ ਅੱਲਾ ਦੀ ਤੌਹੀਦ, ਮੇਰਾ ਸਭ ਕੁਛ ਲੋਕੋ ਮੈਂ ਅੱਲਾ ਦੀ ਤੌਹੀਦ, ਮੈਂ ਸਰਾਸਰ ਅੱਲਾ ਦੀ ਤੌਹੀਦ। ਜਿਹੜਾ ਸਰਾਸਰ ਅੱਲਾ ਦੀ ਤੌਹੀਦ ਹੋ ਜਾਏ ਉਹਨੂੰ ਕਾਫੀ ਹੈ ਅੱਲਾ ਦੀ ਕਿਤਾਬ। ਯੂਹਾ ਯੂਹਾ ਯੂਹਾ, ਮੈਂ ਇੰਗਲੈਂਡ ਗਿਆ, ਮੇਰਾ ਮੇਜ਼ਬਾਨ ਦੋਸਤ ਕਹਿਣ ਲੱਗਾ ਸ਼ਾਹ ਜੀ ਤੁਹਾਡੇ ਨਾਲ ਜਦੋਂ ਦੀ ਮੇਰੀ ਵਾਕਫੀ ਹੋਈ ਹੈ ਉਸ ਤੋਂ ਪਹਿਲਾਂ ਇੱਥੇ ਸ਼ਹਿਰ ਦੇ ਸਾਰੇ ਮੌਲਵੀ ਉਲਮਾ ਬੜੇ ਮੇਰੇ ਸਲਾਮ ਦੁਆ ਤਲਕ ਵਾਲੇ, ਤੁਹਾਡੇ ਨਾਲ ਵਾਕਫੀ ਹੋਈ ਹੈ ਅਤੇ ਮੌਲਵੀ ਮੇਰੇ ਕੋਲ ਰੁੱਸੇ ਰੁੱਸੇ ਲੱਗਦੇ ਨੇ,
ਮੈਂ ਕਹਿੰਦਾ ਤੇਰੀ ਵਾਕਫੀ ਤੇਰੇ ਦੋਸਤ ਤੂੰ ਹੀ ਪੁੱਛ ਸਕਨਾ ਕੀ ਤਕਲੀਫ ਹੋ ਗਈ ਤੇ ਕਿਉਂ ਰੁੱਸ ਗਈ ਉਹ ਕੋਈ ਖੈਰ ਤੇ ਹੈ ਕੋਈ ਦੱਸੋ ਕੁਝ ਕਹਿੰਦਾ ਦੱਸਦੇ ਵੀ ਕੁਝ ਨਹੀਂ ਕੋਈ ਰੁੱਸੇ ਰੁੱਸੇ ਕੰਮ ਨਵਾਂ ਹੀ ਹੋਇਆ ਕਿ ਤੁਹਾਡੇ ਨਾਲ ਮੇਰਾ ਤਾਲੁਕ ਹੋਇਆ ਤੁਹਾਡੀ ਮੈਂ ਮਿਹਰਬਾਨੀ ਕਰਨਾ ਮੌਲਵੀ ਕੋਈ ਰੁੱਸ ਰੁੱਸ ਗਏ ਨੇ ਮੈਂ ਕਿਹਾ ਯਾਰ ਇਹਦੀ ਕਰ